रहे हैं आपां। आज आपां कंटूर मिलिंग कर चुके हैं, है ना। हुण आपां करना पॉकेट मिलिंग ते एरिया मिलिंग। ठीक है, पहला इन्हां दोनों दा दे विच फर्क देखते हैं कि की है, ते फिर उस तो बाद आपां करांगे डायनेमिक मिल। ठीक है, ये डायनेमिक मिल नया ऑपरेशन आया, ते पर सब तो पहला आपां करते हैं पॉकेट मिल। पॉकेट मिल दे विच की है, जिदा आपां कंटूर मिलिंग दे विच बाउंड्री सिलेक्ट कर रहे थे, मैं कोई स्केच बनाया, कुछ भी हो सकता है, 2D स्केच बनाया है, सिलेक्ट कर लिया आपां बाउंड्री नूं, ओके कीता, टूल देना है, ऑब्वियस है, टूल दे देने आपां, फ्लैट एंड मिल दे देने 10 mm का। ठीक है, जिदा पहला दे रहे थे सेम। कटिंग पैरामीटर, हुण ये कटिंग पैरामीटर चेंज हो गए पहला नालों, हुण स्टैंडर्ड पॉकेट है। ठीक है, पहला आपां ये करके देखते हैं, फिर आपां दूसरा करांगे। स्टैंडर्ड पॉकेट है, क्लिंब चाहिए कन्वेंशन, भैया साडा जिहड़ा टूल है क्लॉकवाइज घूम रहे या एंटी क्लॉकवाइज घूम रहे। ठीक है कि नहीं, उस तो बाद फिनिशिंग वास्ते मटीरियल कितना छड़ना है। ठीक है, ये रफिंग भी होगी तो फिनिशिंग भी होगी। कंटूर मिलिंग जी आप बाउंड्री सिलेक्ट की उत्ते उत्ते चलता सी, ये हूँ सारा मटीरियल रफिंग करने वास्ते आने, सारा मटीरियल रिमूव करूँगा। कहना रफिंग कि रफिंग करनी है, तुम ये अलग अलग ऑप्शनस है, कोई भी चूज कर सकते हैं। मैं कि जी सपोज करो मैं जिगजैग कटिंग करना चाहना। ठीक है, हूँ जिगजैग के स्टैप ओवर कि चाहिए, स्टैप ओवर डिस्टेंस कि चाहिए है, टॉलरेंस कि रखनी है, वो सारा कुछ आ रहा। जब एंट्री करे टूल, जब अंदर वड़े तो बंद कर देंगे तो बिल्कुल सीधा जाऊगा, रैंप कर देंगे तो जिन्ने डिग्री एंगल दे देंगे उन्ने डिग्री, इतने जेड की क्लीयरेंस है, प्लंज रेट है, एक्स वाई कि दूर रहना कि, मतलब सारिया चीज़ा आ रही है, प्लंज जिग एंगल 3 डिग्री पर, प्लंज जैग एंगल जेड 3 डिग्री पर। ठीक है कि नहीं, ये सारे एंगल आ रहे हैं। हैलिक्स कर देंगे तो इदा गोल गोल घूमता हुआ होगा एंट्री जी है। फिनिशिंग हूँ जब रफिंग हो रही है नाल फिनिशिंग का कट भी लगाना, मैं क्या नहीं मैं फिलहाल नहीं लगाना चाहता, आपां इहनूं एडिट करांगे प्रोग्राम नूं, फिर उहदे विच देखांगे कि फिनिशिंग कट किदां लगाना है। ठीक है, फिलहाल मैं बंद कर दिंदा। उस तो बाद डेप्थ ऑफ कट, हुण की होगा जे मैं इदां ही चला देवां सिर्फ उपर उपर चल जूगा जिथे आपां स्केच बनया होया। ठीक है, मैं क्या नहीं मैंने डेप्थ ऑफ कट चाहिए भी, मैं 2 mm का कट लगाना है। ठीक है, तो हर बारी टूल मेरा थले नू जाना चाहिए, कीप टूल डाउन, कई बार क्या होंगे कट लगा के टूल उपर जाता फिर उपरों फिर थले आऊ, आप कहने हर बारी थले जाए, इन्हों का मतलब भी दसदा पॉकेट तो डेप्थ। आप एक होर ऑपरेशन बनावे वो देखा इन दोनों फर्क की है। ठीक है, फिलहाल आपू देखते हैं एक बार चला के देख लीए, फिर उस तो बाद मॉडिफाई कर करके देखा सूँ की फर्क पड़ता। लिंकिंग पैरामीटर, इतने एबसोल्यूट होने चाहिए सारे, आप एबसोल्यूट कोआर्डिनेट सिस्टम यूज करते हैं CNC के, इतने एबसोल्यूट करता तो कितनी डेप्थ तक जाना है, मैं कह जी मैं -10 तक जाना, 2 mm का कट लगाते हुए, इतने हमेशा मैं माइनस वैल्यू आऊगी, ओके करा हमने देखो कटिंग कर, जो मैं टॉप व्यू करके दिखाव मतलब ये जिगजैग हो रहे, ये जो गोल नज़र आ रहा है ये साडा वो है कि कहते एंट्री जी हुई है टूल की, भी कि आप एंट्री करना चाहते हैं। टॉप व्यू कर रहे जिगजैग मोशन दे विच है, जे पैरामीटर से जाके मैं कटिंग रफिंग दे विच चेंज कर दूँ हाई स्पीड कर दें फिर जनरेट कर दें ते शेप चेंज हो। मैं सिर्फ फिलहाल थोड़ी देर वास्ते एंट्री नू ऑफ कर दिना ताकि साडा टूल बार सानू सही नज़र आए। हुण इहने 2 mm दे कट लगाए है रफिंग दे विच,
टूल पाथ इतने पर चला के दिए सर। ठीक है ना, जे मैं फिर चेंज कर दूंगा पैरामीटर ट्रू स्पाइरल कर देने हैं। स्पाइरल शेप से चल रही, ठीक है। ठीक है, गलत समझे, पैरेलल स्पाइरल कर दिए था। ठीक है ना, ये पैरेलल चल रहे हैं। मतलब हाँ, ये जब आप देखना होता है कि साड़ी ऑब्जेक्ट की प्रोफाइल किस शेप दी है, ठीक है ना, तो उस शेप के अकॉर्डिंग सानू काम करना पड़ना। गलत समझे, ठीक है। पैरामीटर के जावे जो चेंजेस कर देंगे, हम जिदा जिगजैग किया तो बहुत खुला खुला आ रहा है, तो आप इतने पैरामीटर इनू स्टैप ओवर परसेंटेज में आप घटा दें, मान लो 23 कर दें, अकॉर्डिंग छोटा हो जाएगा। ठीक है ना, असं चाहते होंगे हमेशा घट तो घट मेरा टूल जोड़ा है लिफ्ट करे, ये बिल्कुल लिफ्ट नहीं हो रहा, देखो हर बारी थले नहीं जा रहा। ਆਪਾਂ ਕੀਪ ਟੂਲ ਡਾਊਨ ਕਰਤਾ ਸੀਗਾ ਨਾ, ਇਸ ਕਰਕੇ ਜੇ ਆਪਾਂ ਇਹਨੂੰ ਵੈਰੀਫਾਈ ਕਰਕੇ ਦੇਖਣਾ ਤਾਂ ਇੱਥੇ ਸਟੋਕ ਦੇਣਾ ਪੈਣਾ ਪਹਿਲਾਂ, ਅਸੀਂ ਸਟੋਕ ਦੇ ਦਿੰਦੇ ਹਾਂ, ਸਿਲੈਕਟ ਕੋਰਨਰ, ਮੈਨੂੰ ਆਹ ਮੇਰਾ ਸਟੋਕ ਹੈ, ਇਹਦੀ ਡੈਪਥ ਕਿੰਨੀ, ਮੈਂ ਕਹਿੰਦਾ 25। ਓਕੇ, ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪੈਂਦਾ ਜਦ ਵੀ ਆਪਾਂ ਦੇਵਾਂਗੇ ਨਾ ਸਟੋਕ, ਇਹ ਥੋੜ੍ਹਾ ਜਿਹਾ ਕੈਲਕੂਲੇਸ਼ਨ ਕਰਦਾ ਕਿਉਂਕਿ ਉਹਦੇ ਅਕੋਰਡਿੰਗ ਇਹਨੇ ਸਿਮੂਲੇਸ਼ਨ ਦਿਖਾਣੀ ਹੈ। ਠੀਕ ਹੈ ਨਾ, ਜ਼ਿਆਦਾਤਰ ਸਪਾਇਰਲ ਵਾਲਾ ਯੂਜ ਕਰਦੇ ਆ, ਠੀਕ ਹੈ ਨਾ, ਆਊਟਵਰਡ ਬਾਹਰੋਂ ਅੰਦਰ ਨੂੰ ਆਉਂਦਾ ਹੋਇਆ ਸਟੋਕ ਜਦ ਵੀ ਦੇਵਾਂਗੇ ਥੋੜ੍ਹਾ ਜਿਹਾ ਟਾਈਮ ਲਗਾਊਗਾ ਕਿਉਂਕਿ ਇਹਨੇ ਗ੍ਰਾਫਿਕਲੀ ਕੈਲਕੂਲੇਟ ਕਰਨਾ ਹੈ, ਫਿਰ ਉਸ ਤੋਂ ਬਾਅਦ ਟਾਈਮ ਵੀ ਆਪਾਂ ਉਹਦੇ ਵਿੱਚ ਦੇਖ ਸਕਦੇ ਹਾਂ ਵੈਰੀਫਾਈ ਜਦ ਆਪਾਂ ਕਰਦੇ ਹਾਂ। ਇਹ ਵੈਰੀਫਾਈ ਦਾ ਬਟਨ ਹੈ, ਆ ਗਿਆ ਨਾ, ਹੁਣ ਜਦ ਆਪਾਂ ਵੈਰੀਫਾਈ ਕਰਾਂਗੇ ਤਾਂ ਸਾਡੇ ਕੋਲ ਇੱਕ ਅਲੱਗ ਵਿੰਡੋ ਖੁੱਲੂਗੀ ਜਿਹਦੇ ਵਿੱਚ ਆਪਾਂ ਇਹਨੂੰ ਚਲਾ ਕੇ ਦੇਖ ਸਕਦੇ। ਇਹਨੂੰ 2 ਮਿੰਟ 42 ਸੈਕਿੰਡ ਹੈ, ਠੀਕ ਹੈ ਨਾ। ਮਾਸਟਰ ਕੈਮ ਦੀ ਇੱਕ ਖਾਸੀਅਤ ਹੈ ਕਿ ਜਿੱਦਾਂ ਜਿੱਦਾਂ ਆਪਾਂ ਇੱਥੇ ਮੂਵ ਕਰਾਂਗੇ ਉੱਥੇ ਵੀ ਮੂਵ ਹੋਊਗਾ, ਠੀਕ ਹੈ। ਇੱਥੇ ਆਪਾਂ ਪਲੇ ਕਰਕੇ ਦੇਖ ਸਕਦੇ ਮੇਰਾ ਟੂਲ ਕਿੱਦਾਂ ਕਟਿੰਗ ਕਰੂਗਾ। ਠੀਕ ਹੈ, ਕਿਉਂਕਿ ਅਸੀਂ 2 mm ਮਟੀਰੀਅਲ ਛੱਡਿਆ ਸੀਗਾ, ਇਸ ਕਰਕੇ ਉਹ ਜਿੱਥੇ ਨਹੀਂ ਜਾ ਸਕਿਆ ਉੱਥੇ ਉੱਥੇ ਉਹਨੇ ਛੱਡ ਦਿੱਤਾ, ਠੀਕ ਹੈ ਨਾ। ਹੁਣ ਆਪਾਂ ਕੰਟੂਰ ਮਿਲਿੰਗ ਕਰਕੇ ਇਹਨੂੰ ਉਡਾ ਸਕਦੇ ਹਾਂ ਵਾਲੇ ਮਟੀਰੀਅਲ, ਠੀਕ ਹੈ ਨਾ। ਜੋ ਟਾਈਮਿੰਗ ਆਇਆ ਉਹ ਇੱਥੇ ਆ ਗਿਆ ਸਾਡੇ ਕੋਲ ਸੈਕਿੰਡ ਟਾਈਮ, ਸਮਝਾਈ। ਇਹਦੇ ਵਿੱਚ ਇੱਕ ਹੋਰ ਆਪਸ਼ਨ ਹੈ ਕੰਟੂਰ ਮਿਲਿੰਗ ਦੇ ਵਿੱਚ, ਨਾਲ ਨਾਲ ਕਰਾਂਗੇ ਨਾ ਤਾਂ ਹੋਰ ਜ਼ਿਆਦਾ ਸਮਝ ਆਊਗਾ। ਹੁਣ ਜਦੋਂ ਆਪਾਂ ਫਿਨਿਸ਼ਿੰਗ ਕਰ ਦਿੰਦੇ ਹਾਂ, ਫਿਨਿਸ਼ਿੰਗ ਦਾ ਕੱਟ ਲਗਾਉਣਾ, ਮੈਂ ਕਿੰਨੇ ਕੱਟ ਲਗਾਉਣੇ, ਮੈਂ 2 ਕੱਟ ਲਗਾਉਣੇ, ਠੀਕ ਹੈ ਨਾ। ਅਤੇ ਉਹ ਫਿਨਿਸ਼ਿੰਗ ਦੇ ਵਿੱਚ ਫੀਡ ਕਿੰਨੀ ਦੇਣੀ ਹੈ, ਸਪਿੰਡਲ ਸਪੀਡ ਕਿੰਨੀ ਦੇਣੀ ਹੈ, ਉਹ ਆਪਾਂ ਚੇਂਜ ਕਰ ਸਕਦੇ। ਇਹਦੇ ਵਿੱਚ ਵੀ ਕੀਪ ਟੂਲ ਡਾਊਨ ਔਨ ਕਰ ਦੇਣਾ, ਠੀਕ ਹੈ ਨੀ। ਸਟਾਰਟ ਫਿਨਿਸ਼ਿੰਗ ਪਾਰਟ ਪਾਸ ਐਸ ਕਲੋਜ਼ ਅਰਲੀ, ਜਿਹੜਾ ਇਸ ਤੋਂ ਪਹਿਲਾਂ ਓਪਰੇਸ਼ਨ ਹੋਇਆ ਰਫਿੰਗ ਵਾਲਾ, ਰਫਿੰਗ ਦੇ ਬਿਲਕੁਲ ਜਿੱਥੋਂ ਕਹਿੰਦਾ ਸਭ ਤੋਂ ਨੇੜੇ ਹੋ ਸਕਦਾ ਉੱਥੋਂ ਐਂਟਰੀ ਹੋ, ਠੀਕ ਹੈ ਨੀ। ਓਕੇ ਕਰਦੇ, ਦੇਖਦੇ ਹਾਂ ਕੀ ਹੁੰਦਾ, ਜਨਰੇਟ ਆ ਗਿਆ।
ਤੇ ਐਂਡ ਦੇ ਵਿੱਚ ਦੋ ਫਿਨਿਸ਼ਿੰਗ ਪਾਸ ਵੀ ਲੱਗੇ, ਯਾਨੀ ਕਿ ਪਹਿਲਾਂ ਰਫਿੰਗ ਹੋਊਗੀ ਫਿਰ ਫਿਨਿਸ਼ਿੰਗ ਹੋਊਗੀ, ਠੀਕ ਹੈ ਨਾ। ਇਹਦੇ ਵਿੱਚ ਆਪਾਂ ਇਹਨੂੰ ਪੁਆਇੰਟ ਵਨ ਕਰ, ਉਹਦੇ ਅਕੋਰਡਿੰਗ ਮਤਲਬ ਜੋ ਵੈਲਿਊ ਆਪਾਂ ਇੱਥੇ ਭਰਤਾ। ਹੁਣ ਸਾਡੇ ਕੋਲ ਇੱਕ ਇੱਕ ਐਮ ਬੈਟਰੀ ਬਚਿਆ ਸੀ, ਤਾਂ ਮੈਂ ਇੱਥੇ ਪੁਆਇੰਟ ਫਾਈਵ ਦੇ ਦੋ ਕੱਟ ਲਗਾ ਦਿੰਦਾ, ਠੀਕ ਹੈ। ਪਰ ਜੇ ਮੈਂ ਇੱਥੇ ਫਿਨਿਸ਼ਿੰਗ ਕਰ ਰਿਹਾ ਤਾਂ ਮੈਨੂੰ ਇੱਥੇ ਨਹੀਂ ਨਾ, ਇੱਥੇ ਪੁਆਇੰਟ ਟੂ ਫਾਈਵ ਪੁਆਇੰਟ ਟੂ ਛੱਡ ਦਿੰਦਾ ਮਟੀਰੀਅਲ ਬਸ, ਕਿਉਂਕਿ ਫਿਨਿਸ਼ਿੰਗ ਕੱਟ ਆਪਾਂ ਲਗਾ ਹੀ ਰਹੇ ਹਾਂ, ਠੀਕ ਹੈ ਨਾ। ਆਪਾਂ ਵੈਰੀਫਾਈ ਕਰਕੇ ਦੇਖ ਸਕਦੇ ਹਾਂ, ਕਿਉਂਕਿ ਆਪਾਂ ਪੁਆਇੰਟ ਟੂ ਮਟੀਰੀਅਲ ਛੱਡਿਆ, ਇੱਕ ਤਾਂ ਉਹਨੇ ਉਹ ਮਟੀਰੀਅਲ ਉਡਾ ਦੇਣਾ, ਫਿਨਿਸ਼ਿੰਗ ਦੇ ਦੋ ਕੱਟ ਪਹਿਲਾਂ ਨਾਲੋਂ ਜ਼ਿਆਦਾ ਵਧੀਆ ਹੋ ਗਿਆ ਹੈ ਨਾ। ਮਤਲਬ ਆਪਾਂ ਨਾਲ ਨਾਲ ਦੇਖ ਸਕਦੇ ਹੈਗੇ ਹਾਂ ਵੀ ਜੋ ਵੀ ਚੀਜ਼ ਪ੍ਰੋਬਲਮ ਆ ਰਹੀ ਹੈ ਉਹਦਾ ਸੋਲਿਊਸ਼ਨ ਕਿਵੇਂ ਹੋਊਗਾ। ਹੁਣ ਜਿੱਦਾਂ ਇਹ ਐਂਟਰੀ ਬੜੀ ਖਤਰਨਾਕ ਜੀ ਹੋ ਰਹੀ ਹੈ, ਤਾਂ ਮੈਂ ਐਂਟਰੀ ਇੱਥੇ ਰਫਿੰਗ ਇਹਦੇ ਵਿੱਚ ਐਂਟਰੀ ਮੋਸ਼ਨ ਜਿਹੜਾ ਹੈ ਇਹਨੂੰ ਰੈਂਪ ਕਰ ਦਿੰਦਾ। ਰੈਂਪ ਦੇ ਵਿੱਚ ਐਂਗਲ ਹੁੰਦਾ ਵੀ ਕਿੰਨੇ ਡਿਗਰੀ ਰੈਂਪ ਐਂਗਲ ਹੈ, ਆਟੋ ਐਂਗਲ ਕਰ ਦਾਂਗੇ ਤਾਂ ਆਟੋ ਐਂਗਲ ਵੀ ਆ ਜਾਂਦਾ ਬਈ। ਇੱਦਾਂ ਸਟਾਰਟਿੰਗ ਦੇ ਵਿੱਚ ਡੈਪ ਮਤਲਬ ਸਟਾਰਟਿੰਗ ਜਦ ਐਂਟਰੀ ਹੋਵੇ ਤਾਂ ਕਿਸੇ ਐਂਗਲ 'ਤੇ ਹੋਵੇ, ਬਿਲਕੁਲ ਇੱਦਾਂ ਸਿੱਧਾ ਪਲੰਜ ਨਾ ਹੋਵੇ, ਮਤਲਬ ਥੋੜ੍ਹਾ ਜਿਹਾ ਹਾਂ ਇੱਥੇ ਆਪਾਂ 15 ਡਿਗਰੀ ਦੇ ਦਿੰਦੇ ਹਾਂ, ਠੀਕ ਹੈ। ਓਕੇ ਕਰਦੇ ਹਾਂ, ਜਨਰੇਟ ਕਰਦੇ ਹਾਂ। ਹੁਣ ਆਪਾਂ ਜਦ ਟੂਲ ਦੀ ਐਂਟਰੀ ਦੇਖਦੇ ਹਾਂ ਕਿੱਦਾਂ ਹੁੰਦੀ ਹੈ, ਥੋੜ੍ਹਾ ਸਪੀਡ ਸਲੋ ਕਰ ਲੈਂਦੇ ਹਾਂ। ਇਹ 15 ਡਿਗਰੀ ਜਾਇਆ ਥੱਲੇ, ਉਸ ਤੋਂ ਬਾਅਦ ਫਿਰ ਸਿੱਧਾ ਚੱਲੂ। ਇਹ ਰਹਿਣ ਪੈਂਦਾ ਐਂਗਲ ਹੈ ਨਾ, ਆਪਾਂ ਚੇਂਜ ਕਰਕੇ ਦੇਖਦੇ ਹਾਂ। ਇਹ ਐਂਗਲ ਨੂੰ ਆਪਾਂ ਵਧਾ ਦਿੰਦੇ ਹਾਂ, ਠੀਕ ਹੈ ਨਾ। ਵੀ ਐਂਟਰੀ ਕਿਸ ਹਿਸਾਬ ਨਾਲ ਹੋਣੀ, ਹਾਂ ਮੈਂ ਇੱਕਦਮ ਇੱਦਾਂ ਥਾਹ ਕਰਕੇ ਨਹੀਂ ਨਾ ਵੱਜੂਗਾ। ਇੱਥੇ ਡੈਪਥ ਆਫ ਕੱਟ ਜਿਹੜਾ ਹੈਗਾ ਇਹਦੇ ਵਿੱਚ ਹੈਗਾ ਬਾਏ ਪੋਕਿਟ ਅਤੇ ਬਾਏ ਡੈਪਥ। ਇਹਦੇ ਵਾਸਤੇ ਅੱਛਾ ਇੱਕ ਹੋਰ ਵੀ, ਇਹਦੇ ਵਾਸਤੇ ਸਾਨੂੰ ਨਾ ਅਲੱਗ ਐਗਜ਼ਾਮਪਲ ਬਣਾਉਣੀ ਪੈਣੀ ਹੈ, ਜਿੱਥੇ ਦੋ ਪੋਕਿਟ ਹੋਣ ਉਦੋਂ ਇਹਦਾ ਕੰਮ ਆਊਗਾ, ਕਿਉਂਕਿ ਇੱਕੋ ਹੀ ਪੋਕਿਟ ਹੈ ਇਹਦੇ 'ਚ, ਜੋ ਮਰਜ਼ੀ ਕਰ ਦਿਉ ਕੋਈ ਫਰਕ ਨਹੀਂ ਪੈਂਦਾ। ਟਿੱਪਰ ਵਾਲ ਵੀ ਹੋ ਸਕਦਾ, ਕਈ ਵਾਰੀ ਸਾਡੇ ਕੋਲ ਜਿਹੜੀ ਡਰਾਫਟ ਲੱਗਿਆ ਹੁੰਦਾ ਉਦੋਂ ਕਿੰਨੇ ਡਿਗਰੀ ਡਰਾਫਟ ਬਣਾਉਣਾ। ਹੁਣ ਮੇਰੇ ਕੋਲ ਸਿੱਧਾ ਹੈ, ਮੇਰਾ ਕੰਪੋਨੈਂਟ ਸਿੱਧਾ ਹੈ, ਪਰ ਮੈਂ ਕਿਹਾ ਨਹੀਂ ਮੈਨੂੰ 5-5 ਡਿਗਰੀ ਦਾ ਮੰਨ ਲਓ ਡਰਾਫਟ ਚਾਹੀਦਾ, ਹਾਂ ਓਕੇ ਕਰਾਂਗੇ, ਜਨਰੇਟ ਕਰਾਂਗੇ। ਮਤਲਬ ਸਾਨੂੰ ਕਿਉਂਕਿ ਅਸੀਂ 2D ਪ੍ਰੋਗਰਾਮਿੰਗ ਕਰ ਰਹੇ ਹਾਂ, ਹੁਣ 2D ਪ੍ਰੋਗਰਾਮਿੰਗ ਦੇ ਵਿੱਚ ਡਰਾਫਟ ਆਪਾਂ ਦੇ ਨਹੀਂ ਸਕਦੇ ਜਦ ਤੱਕ 3D ਮਾਡਲ ਨਾ ਹੋਵੇ ਸਾਡੇ ਕੋਲ, ਅਸੀਂ ਡਰਾਫਟ ਐਂਗਲ ਦੇ ਨਹੀਂ ਸਕਦੇ ਸੀ, ਅਤੇ ਉਹ ਆਪਸ਼ਨ ਇਹਦੇ ਵਿੱਚ ਹੀ ਆ ਗਈ। ਇਹਨੂੰ ਜਨਰੇਟ ਕਰੋ, ਜਿਵੇਂ ਸਾਈਡ ਵੀ ਦਿਖਾਵਾਂ ਅਤੇ ਟੇਪਰ ਹੋ ਗਿਆ, ਠੀਕ ਨਹੀਂ। ਵੈਰੀਫਾਈ ਕਰਦੇ ਹਾਂ,
ਜਿੱਦਾਂ ਜਿੱਦਾਂ ਥੱਲੇ ਜਾਈ ਜਾਊਗਾ ਉਦੋਂ ਉਦੋਂ ਟੇਪਰ ਬਣਾਈ ਜਾਊ, ਮਤਲਬ ਕਿ ਉੱਥੇ ਸਟੈਪ ਪੈ ਰਹੇ ਹਨ। ਠੀਕ ਹੈ, ਪਹਿਲਾਂ ਸਟੈਪ ਨਹੀਂ ਪਏ ਸੀ, 5 ਡਿਗਰੀ ਟੇਪਰ ਹੋਣ ਕਰਕੇ ਸਟੈਪ ਪਏ। ਇਹਦੇ ਵਿੱਚ ਇਹ ਲੀਡ ਇਨ ਲੀਡ ਆਊਟ ਹੈ, ਵੀ ਜਦ ਐਂਟਰੀ ਹੋਊਗੀ ਜਦ ਬਾਹਰ ਨਿਕਲੂਗਾ ਉਦੋਂ ਕਿੱਦਾਂ, ਇਹਨੂੰ ਬੰਦ ਕਰ ਦੇਣਾ। ਫਿਲਹਾਲ ਪ੍ਰੋਬਲਮ ਕੀ ਹੈ, ਆਹ ਦੇਖੋ ਇਹ ਲੀਡ ਇਨ ਲੀਡ ਆਊਟ ਕਰਕੇ ਆ ਰਿਹਾ, ਇਹਨੂੰ ਮੈਂ ਪੈਰਾਮੀਟਰ ਦੇ ਵਿੱਚ ਜਾ ਕੇ ਇਹ ਲੀਡ ਇਨ ਲੀਡ ਆਊਟ ਬੰਦ ਕਰ ਦੇਣਾ। ਠੀਕ ਹੈ ਨੀ, ਫਿਰ ਉਹ ਮਤਲਬ ਇੱਦਾਂ ਘੁੰਮ ਘੁੰਮ ਕੇ ਨਹੀਂ ਜਾਊਗਾ, ਉਹ ਲੀਡ ਇਨ ਲੀਡ ਆਊਟ ਦੀ ਲੋੜ ਪੈਂਦੀ ਹੈ ਕਈ ਜਗ੍ਹਾ 'ਤੇ, ਜਦ ਹਾਰਡ ਮਟੀਰੀਅਲ ਹੁੰਦਾ ਨਾ ਉਦੋਂ ਥੋੜ੍ਹਾ ਜਿਹਾ ਸਾਨੂੰ ਉਹਦੀ ਲੋੜ ਪੈਂਦੀ ਹੈਗੀ ਹੈ। ਠੀਕ ਹੈ, ਬਟ ਫਿਲਹਾਲ ਆਪਾਂ ਕੰਟੂਰ ਮਿਲਿੰਗ ਸਿੱਖ ਰਹੇ ਹਾਂ ਅਤੇ ਪੋਕਿਟ ਮਿਲਿੰਗ ਸਿੱਖ ਰਹੇ ਹੈਗੇ ਹਾਂ, ਇਸ ਕਰਕੇ ਆਪਾਂ ਉਹ ਰਹਿਣ ਦੇ। ਠੀਕ ਹੈ, ਹੁਣ ਨੈਕਸਟ ਆਪਾਂ ਇਹਦੇ ਵਿੱਚ ਕਰਾਂਗੇ ਏਰੀਆ ਮਿਲ, ਤਾਂ ਫਿਰ ਦੇਖਾਂਗੇ ਇਹਨਾਂ ਦੋਨਾਂ ਦੇ ਵਿੱਚ ਫਰਕ ਕੀ ਹੈ।